आदि सच जुगाद सच है पी सच नानक होसी पी सच। आदि सच जुगाद सच है पी सच नानक होसी पी सच। ये अपना जपजी साहब का पहला मूल मंत्र तो थले जप तो थले आ जाता गुरप्रसाद थले ही है। गुरप्रसाद थले ही है मूल मंत्र की व्याख्या। मूल मंत्र की व्याख्या है श्लोक थले श्लोक है। ऐसे श्लोक है जपजी साहब श्लोक नहीं लिखा हुआ। फर्क की हो गया अर्थां का कोई फर्क नहीं। पीर सियारी जे ना होंगी ना तो रेपुटेशन होती। गुरबाणी च कोई पंक्ति रिपीट नहीं की थी। रिपीट नहीं की थी तो फर्क पाया है। कोई पंक्ति कोई रिपीट नहीं है हाँ उसे लग मात्र का कोई ना कोई फर्क पाया है। हाँ श्लोक आद सच जुगाद सच है पी सच नानक होसी पी सच। एको लाइन का श्लोक है। एक लाइन का श्लोक ही नहीं होता। श्लोक दिया दो लाइन होंगे। असल आद सच जुगाद सच एक लाइन है पी सच नानक होसी पी सच। दूजी है दूजी लाइन है वो जेड़ा है ना यह जे छंद जाप साहब विच ने जब जाप साहब पढ़ते हैं ना तो यह जे छंद है एक अखरी छंद भी ने उसे दो अखरी छंद बढ़ते आद सच जुगाद सच दो अखर हो गए हैपी सच नान को से दो ये हो गए। उसे एक अखरी अजय अलाय अपाय अवाय है ना उसे एक अखरी छंद भी ने उसे जपजी साहब श्लोक लिखा नहीं होया। श्लोक है हां श्लोक है श्लोक है। कोई बाणी श्लोक के बिना हो नहीं सकती। पता नहीं होते श्लोक क्यों नहीं लिखा गया। श्लोक होना है या रह गया या लिखा ही नहीं गया इतने आ गया। तो नहीं लिखा गया दोबारा रिपीट किया श्लोक नहीं वो तो खैर गल नहीं तो व्याख्या सी ये करनी थी व्याख्या क्योंकि श्लोक श्लोक होंगे असल दो लाइन का होंगे जिम्मे दोहरा होंगे डबल दो लाइन के कोई गल कही उन्हें श्लोक कह देना। एक चार लाइना का भी होंगे दोहरा उन्हें चार नहीं दोहरा कहते हैं दसम पातशाह ने चार नहीं दोहरा कहा चार पदे पदे दो पदे तीन पदे चार चीज है श्लोक के पूरी गल कही होंगी। जिम्मे कबीर के श्लोक नहीं एक श्लोक कंप्लीट गल कही अशुभ सब तो औखा लिखना। श्लोक की व्याख्या होंगी है बहुत तकड़ी। आ श्लोक इना ही है पूरी अष्टपति की व्याख्या है। पूरी अष्टपति के बच्चे श्लोक का जो मैटर देता श्लोक से वो खोले मैटर तो छोटी जी छोटा छंद है वो श्लोक होता है दो लाइन लगे ये ही चार शब्दों का श्लोक आद सच जुगाद सच हैपी सच नानक होसी शब्द होसी भी सच है ना नानक का कोई गल नहीं। चार ही शब्द ने चार शब्दों का श्लोक है बस सब तो छोटा श्लोक है गुरबाणी इस तो छोटा कोई नहीं। इस श्लोक की व्याख्या अष्टपति के विच वड्डी है जिन्नी श्लोक ने कबीर का चाहे बारह में जिन्हें भी श्लोक आए हुए ने एडी व्याख्या किसी की भी नहीं श्लोक की। श्लोक है तो वड्डे वड्डे ने व्याख्या है तो छोटी है। श्लोक है तो वड्डे वड्डे ने कोई भी श्लोक इन्ने अखरों तो ज्यादा है दो लाइन वाला श्लोक है
ਬਾਰਾਂ ਤੋਂ ਜਿਹੜੇ ਨੇ ਸ਼ਲੋਕ ਆਏ ਬਾਰਾਂ ਦੇ ਵਿੱਚ, ਬਾਰਾਂ ਤੋਂ ਵਧੀਕ ਸ਼ਲੋਕ ਨੂੰ ਵੀ ਵੱਡੇ ਨੇ ਤੂੰ, ਪਰ ਉਹਨਾਂ ਇਹਦੀ ਸ਼ਲੋਕ ਦੀ ਵਿਆਖਿਆ ਪੂਰੀ ਅਸਪਤੀ। ਹਾਂਜੀ, ਆਦਿ ਸੱਚ ਜੁਗਾਦ ਚ ਹੈ ਪੀ ਸੱਚ, ਨਾਨਕ ਹੁਸੀ ਪੀ ਸੱਚ। ਆਦਿ ਸੱਚ ਹੈ ਜਿਹੜਾ ਉਹ ਜੁਗਾਦ ਸੱਚ ਬਣਿਆ, ਜਿਹੜਾ ਆਦਿ ਸੱਚ ਸੀ, ਜਿਹੜਾ ਸੁਣ ਸਮਾਦ ਲਗਾ ਜਾਂਦਾ ਸੀ ਉਹ ਆਦਿ ਸੱਚ, ਜਿਹੜਾ ਸੁਣ ਸਮਾਜ ਜਾਂ ਰਚਨਾ ਨਹੀਂ ਸੀ ਨਾ, ਆਦਿ ਸੱਚ ਸੁਣ ਸਮਾਦ ਲਗਾ ਜਾਂਦਾ ਸੀ ਉਹ ਆਦਿ ਸੱਚ। ਜਦ ਰਚਨਾ ਸ਼ੁਰੂ ਹੋਈ, ਹੁਕਮ ਸ਼ੁਰੂ ਹੋਇਆ, ਇੱਛਾ ਪ੍ਰਗਟੀ, ਸੱਚਾ ਸਮਝਿਆ ਕਿ ਸਹਿਜ ਉਹ ਪਾਇਆ, ਜਿੰਨੇ ਕੁ ਜਾਗੇ ਸੱਚਖੰਡ ਵਾਲੇ, ਜਿੰਨੇ ਕੁ ਸਮਾਧੀ 'ਚ ਸੁਣ ਅਵਸਥਾ 'ਚ ਸਹਿਜ ਅਵਸਥਾ 'ਚ ਹੋਏ, ਸੁਣਨਾ 'ਚ ਬਾਹਰ ਹੋਏ, ਵੀ ਜਾਗੋ ਬਈ ਉੱਠੋ, ਜਿੰਨਿਆਂ ਦੀ ਸਮਾਧੀ ਟੁੱਟ ਗਈ ਉਹਦਾ ਸਹਿਜ ਹੋ ਗਏ, ਜਿੰਨਿਆਂ ਦੀ ਸਮਾਧੀ ਦੀ ਬਜਾਏ ਸੁਪਨਾ ਦੇਖਣ ਲੱਗ ਗਏ। ਸਮਾਧੀ 'ਚ ਕੋਈ ਸੁਪਨਾ ਸੌਂ ਜਾਵੇ, ਸੁਪਨਾ ਦੇਖਣ ਲੱਗ ਜਾਵੇ, ਸਮਾਧੀ 'ਚ ਸੌਂ ਕੇ ਸੁਪਨਾ ਦੇਖਦੇ ਹੁੰਦੇ ਨੇ ਜਿਹੜੇ ਜੋਗੀ ਨੇ, ਸਾਰੇ ਸੁਪਨੇ ਦੇਖਦੇ ਹੁੰਦੇ ਨੇ ਸਮਾਧੀ 'ਚ, ਸਮਾਧੀ ਨਹੀਂ ਹੁੰਦੀ, ਕਲਪਨਾ ਚੱਲਦੀ ਹੁੰਦੀ ਅੰਦਰ। ਉਹ ਜਿਹੜੇ ਕਲਪਨਾ ਵਾਲੇ ਸੀ ਨਾ, ਉਹਨਾਂ ਨੂੰ ਜਗਾ ਰਹੇ ਨੇ ਹੁਣ, ਆਹੋ ਸੁਪਨਾ ਦੇਖ ਰਹੇ ਨੇ। ਕਲਪਨਾ ਹੁੰਦੀ ਹੈ ਮਾਇਆ ਦੀ, ਮਾਇਆ ਵਾਲੀ ਸੋਚ ਜਦੋਂ ਅੰਦਰ ਘੁੰਮਦੀ ਹੈ ਉਹਨੂੰ ਕਲਪਨਾ ਕਹਿੰਦੇ ਹਾਂ, ਜੇ ਪਰਮਾਰਥ ਦੀ ਅੰਦਰ ਘੁੰਮਦੀ ਹੈ ਉਹਨੂੰ ਕਲਪਨਾ ਨਹੀਂ ਕਹਿੰਦੇ। ਜੇ ਪਰਮਾਰਥ ਦੀ ਸੋਚ ਅੰਦਰ ਘੁੰਮਦੀ ਹੈ ਨਾ ਕਿਸੇ ਦਾ ਭਲਾ ਹੁੰਦੀ, ਉਹਨੂੰ ਕਲਪਨਾ ਨਹੀਂ ਕਹਿੰਦੇ। ਉਹ ਪ੍ਰਭ ਕਾ ਭਾਣ, ਉਹ ਪ੍ਰਭ ਕਾ ਭਾਣ, ਜਿਹੜੀ ਸਵਾਰਥ ਵਾਸਤੇ ਸੋਚ ਹੈ, ਮਾਇਆ ਦੀ ਸੋਚ ਹੈ, ਮਾਇਆ ਦੀ ਭੁੱਖ ਵਾਲੀ ਸੋਚ ਹੈ, ਉਹ ਸਵਾਰਥ ਹੈ। ਜਿਹੜੀ ਸੋਚ ਹੈ ਪਰਮਾਰਥ, ਦੂਏ ਵਾਸਤੇ ਕਲਪਨਾ, ਦੂਏ ਦੇ ਭਲੇ ਵਾਸਤੇ ਕਲਪਨਾ, ਜਿਹੜੀ ਇੱਛਾ ਹੈ ਅੰਦਰ ਘੁੰਮਦੀ ਹੈ ਸੋਚ, ਉਹ ਪਰਮਾਰਥ ਦੀ ਸੋਚ ਹੈ। ਜਿਹੜੇ ਸੁਪਨਾ ਦੇਖਦੇ ਨੇ ਇਹ ਸਵਾਰਥੀ ਸੋਚ ਵਾਲੇ ਨੇ, ਸਾਰੇ ਸਵਾਰਥੀਆਂ ਨੂੰ ਸਵਾਰਥ 'ਚੋਂ ਕੱਢ ਕੇ ਪਰਮਾਰਥ ਵਾਲੇ ਪਾਸੇ ਜੇ ਨਹੀਂ ਲੱਗਦੇ, ਜੇ ਪਰਮਾਰਥ ਵਾਲੇ ਪਾਸੇ ਨਹੀਂ ਲੱਗਦੇ, ਕਮ ਸੇ ਕਮ ਸੁਪਨਾ ਦਾ ਦੇਖਣਾ ਬੰਦ ਕਰੇ ਦੇਣ। ਸੁਪਨਾ ਕਰਿਆ ਦੇਖ ਕੇ ਪਰਮਾਰਥ ਵਾਲਿਆਂ ਵਾਲਾ ਜਿਹੜਾ ਸੁਪਨਾ ਹੈ ਨਾ, ਪਰਮਾਰਥ ਵਾਲੇ ਜਿਹੜਾ ਕੁਛ ਕਰ ਰਹੇ ਨੇ, ਜੋ ਪਰਮਾਰਥ ਵਾਲੇ ਕਰ ਰਹੇ ਨੇ ਉਹਨੂੰ ਤਾਂ ਦੇਖੀ ਜਾਣ, ਇਹ ਕੀ ਕਰ ਰਹੇ ਨੇ, ਇਹ ਦੋਹਾਂ 'ਚੋਂ ਫਰਕ ਤਾਂ ਦੇਖਣ ਲੱਗ ਜਾਣ। ਇਹ ਸੰਸਾਰ ਦੇ ਲੋਕਾਂ ਦੀ ਸੋਚ, ਜਿਹੜੇ ਉੱਧਰ ਭਗਤ ਨੇ ਉਹਨਾਂ ਦੀ ਸੋਚ, ਭਗਵਾਨ ਦੇ ਵਿੱਚੋਂ ਡਿਫਰੈਂਟ ਦੇਖਣ ਲੱਗ ਜਾਣ ਜਾ ਕੇ। ਉਹ ਦੋ ਪਦਾਰਥਾਂ ਵਾਲੇ ਨੇ, ਮੁਕਤ ਨੇ, ਉਹ ਮੁਕਤ ਨੇ ਨਾ ਇੱਧਰ ਨੇ ਨਾ ਉੱਧਰ ਨੇ, ਉਹਨਾਂ ਅੰਦਰ ਸੋਚ ਸੋਚ ਤੋਂ ਹੀ ਮੁਕਤ ਨੇ, ਕਲਪਨਾ ਤੋਂ ਹੀ ਰਹਿਤ ਨੇ, ਜਾਗਦੇ ਨੇ। ਨਾ ਪਰਮਾਰਥ ਵਾਲੀ ਸੋਚ ਹੈ ਉਹਨਾਂ ਦੀ, ਨਾ ਸਵਾਰਥ ਵਾਲੀ ਸੋਚ ਹੈ। ਪਰਮਾਰਥ ਵਾਲੀ ਸੋਚ ਨੂੰ ਵੈਸੇ ਚੰਗਾ ਮੰਨਦੇ ਨੇ, ਸਵਾਸ ਵਾਲੀ ਸੋਚ ਤੋਂ ਖੜੇ ਹੈ, ਸਵਾਸ ਵਾਲੀ ਸੋਚ ਨੂੰ ਨਹੀਂ ਚਾਹੁੰਦੇ। ਇਹਨਾਂ ਨੂੰ ਦੇਖਦੇ ਨੇ, ਜਿਹੜਾ ਆਦ ਸੱਚ ਸੀ, ਜੁਗਾਦ ਸੱਚ ਦਾ ਸੰਸਾਰ ਸ਼ੁਰੂ ਹੋਇਆ ਉਹ ਉਦੋਂ ਸੱਚ ਸੀ, ਉਹ ਸੱਚ ਹੁਣ ਵੀ ਹੈ, ਸੱਚ ਨਹੀਂ ਕਦੇ ਗਿਆ। ਭਾਵੇਂ ਸੰਸਾਰ ਇਹ ਕਹਿੰਦਾ ਵੀ ਸੱਚ ਹੈ ਨਹੀਂ, ਸੱਚ ਨੂੰ ਕੁਛ ਨਹੀਂ ਹੋਇਆ, ਸੰਸਾਰ ਦੇ ਲੋਕ ਕਹਿੰਦੇ ਸੱਚ ਅਸੀਂ ਖਤਮ ਕਰਤਾ, ਸੱਚ ਨੂੰ ਖਤਮ ਕਰ ਦਾਂਗੇ, ਜਿਹੜੇ ਸੱਚ ਦੇ ਖਿਲਾਫ ਲੱਕ ਬੰਨੀ ਖੜੇ ਨੇ ਮੂਰਤੀ ਪੂਜ ਵਾਲੇ, ਇਹਨਾਂ ਨੂੰ ਚੈਲੰਜ ਕੀਤਾ ਹੋਇਆ ਹੈ, ਜਿੰਨੀਆਂ ਦੁਨੀਆਂ ਦੀਆਂ ਝੂਠੀਆਂ ਮੱਤਾਂ ਨੇ ਇਹਨਾਂ ਨੂੰ ਚੈਲੰਜ ਹੈ। ਸ਼ਲੋਕ ਦੇ ਵਿੱਚ ਬਹੁਤ ਖਤਰਨਾਕ ਸ਼ਲੋਕ ਹੈ, ਹਾਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆਇਆ ਹੋਇਆ ਹੈ, ਕਹਿੰਦੇ ਤੁਸੀਂ ਸੋਚਦੇ ਹੋਵੋ ਕਿ ਅਸੀਂ ਸਾਰੀਆਂ ਮਗਰ ਲਾ ਲਈ, ਜਿਹੜਾ ਸੱਚ ਉਦੋਂ ਸੀ ਉਹ ਜਦ ਸ੍ਰਿਸ਼ਟੀ ਪੈਦਾ ਕੀਤੀ ਹੈ, ਜਦ ਵੀ ਸੀ ਹੁਣ ਵੀ ਹੈਗਾ, ਔਰ ਨਾਨ ਗੋਸੀ ਵੀ ਸਰ ਰਹੂਗਾ ਵੀ ਸੱਚ, ਤੁਸੀਂ ਨਹੀਂ ਰਹਿਣਾ ਉਹ ਫਿਰ ਵੀ ਰਹੂਗਾ।
ਸ੍ਰਿਸ਼ਟੀ ਨਹੀਂ ਰਹਿਣੀ, ਤੁਸੀਂ ਨਹੀਂ ਰਹਿਣਾ, ਉਹ ਫਿਰ ਵੀ ਰਹੂਗਾ, ਉਹਨੂੰ ਕੋਈ ਖਤਰਾ ਨਹੀਂ, ਤੁਸੀਂ ਜਿੰਨਾ ਮਰਜ਼ੀ ਜੋਰ ਲਾ ਲਓ, ਤੁਸੀਂ ਆਪਣੇ ਨਿਬੇੜੋ, ਤੁਸੀਂ ਦੇਖਿਓ ਵੀ ਤੁਸੀਂ ਕਿੰਨਾ ਚੱਲਣਾ, ਉਹਦਾ ਵੀ ਕੁਛ ਵਿਗੜਨਾ ਸੋਤੇ। ਜਿਹੜੇ ਬਣਨ ਵਾਲੇ ਨੇ ਸਾਡੇ ਵਿਰੋਧੀ ਨੇ, ਉਹਨਾਂ ਨੂੰ ਚੈਲੇਂਜ ਹੈ, ਜੋ ਨਹੀਂ ਸੁਣਿਆ ਨਹੀਂ ਸਮਝਿਆ ਨਾ ਸਮਝਣ, ਸੱਚ ਦੇ ਖਿਲਾਫ ਫਿਰ ਤਲਾ ਨਹੀਂ ਖੜੇ ਨੇ। ਆ ਤਲਵਾਰਾਂ ਸੱਚ ਦੇ ਖਿਲਾਫ ਨੇ, ਜਿਹੜੇ ਦੋ ਤਲਵਾਰਾਂ ਨੇ ਸਾਰੇ ਸੱਚ ਦੇ ਖਿਲਾਫ ਨੇ। ਅੱਜ ਆਰਥਿਕ ਸੱਚ ਦੇ ਖਿਲਾਫ ਹੋਏ ਖੜੇ ਨੇ, ਸੱਚ ਦਾ ਕੱਖ ਨਹੀਂ ਵਿਗੜਨਾ, ਇਹਨਾਂ ਦਾ ਕੱਖ ਰਹਿਣਾ ਨਹੀਂ, ਰਿਹਾ ਹੀ ਨਹੀਂ ਹੋਇਆ ਇਹਨਾਂ ਕੋਲ, ਵਜਿਆ ਹੋਇਆ ਕੀ ਆ, ਇਹਦਾ ਵਜਿਆ ਹੋਇਆ ਕੀ ਆ, ਦੁਨੀਆਂ ਜਾਣਦੀ ਨਹੀਂ। ਮੈਂ ਨਹੀਂ ਮੰਨਦਾ ਨਾ ਮੰਨਣਾ ਕੀ ਫਰਕ ਪੈਂਦਾ ਮੇਰੇ ਨਾਮ ਨੂੰ, ਸਭ ਦੁਨੀਆਂ ਜਾਣਦੀ ਹੈ, ਇਹਨਾਂ ਦੇ ਪੱਲੇ ਕੀ ਹੈ, ਖੁਦ ਵੀ ਜਾਣਦੇ ਨੇ ਸਾਡੇ ਪੱਲੇ ਕੁਛ ਨਹੀਂ, ਕਿਤਾਬਾਂ ਵੀ ਛਾਪਤੀਆਂ ਵੀ ਸਿੱਖ ਨਿਗੜ ਲਿਆ ਮਾਇਆ ਨੇ, ਆ ਜਿਹਨਾਂ ਕਿਤਾਬਾਂ ਛਾਪੀਆਂ ਨੇ ਤਲਵਾਰ ਲੈ ਕੇ ਉਹਦੇ ਕੋਲ ਜਾਂਦੇ ਵੀ ਤੂੰ ਕਿਵੇਂ ਕਹਿੰਦਾ ਮਾਇਆ ਨਾਲ ਨਿਗੜ ਲਿਆ, ਇੱਧਰ ਚੁੱਪ ਕਰਕੇ ਸੱਚ ਲਿਖਿਆ ਉਹਨੇ ਸੁਣ ਲੈਂਦੇ, ਉਹਨੂੰ ਕਦੇ ਨਹੀਂ ਕਹਿੰਦੇ ਜਾ ਕੇ ਤੂੰ ਇਹ ਕਿਵੇਂ ਲਿਖਦਾ ਬਈ। ਸਭ ਮਾਇਆ ਖਾਣੀ, ਕੁਛ ਨਹੀਂ ਹੋਰ, ਗੋਲਕ 'ਤੇ ਕਬਜ਼ਾ ਕਿਵੇਂ ਕਰੀਏ, ਕਿਸ ਤਰੀਕੇ ਨਾਲ ਕਰੀਏ, ਸਭ ਹੱਥ ਕੱਢੇ ਗੋਲਕ 'ਤੇ ਨੇ। ਹਾਂਜੀ, ਹੈ ਵੀ ਸੱਚ ਨਾਨਕ, ਉਹ ਸੱਚ ਰਹੂਗਾ ਵੀ, ਉਹਨੂੰ ਕਿਸੇ ਤੋਂ ਕਦੇ ਨਾ ਖਤਰਾ ਹੋਇਆ ਨਾ ਹੋਊਗਾ, ਉਹ ਸੱਚ ਰਹੂਗਾ। ਤੁਸੀਂ ਜਿੰਨੀਆਂ ਸਭ ਨੇ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ, ਤੁਸੀਂ ਜੋ ਮਰਜ਼ੀ ਕਰਾਂਗੇ ਆਇਆ ਕਰਾਂਗੇ, ਹੁਣ ਤਾਂ ਉਹੀ ਹੈ ਜੋ ਕਰਤਾ ਕਹਿੰਦੇ, ਇਹ ਤਾਂ ਗੁਰਬਾਣੀ ਕਹਿੰਦੀ ਹੈ। ਤੁਹਾਡੀਆਂ ਤਲਵਾਰਾਂ ਕੀ ਕਰਨਗੀਆਂ, ਤੁਸੀਂ ਕੀ ਕਰੋਗੇ, ਕੁਛ ਨਹੀਂ ਕਰ ਸਕਦੇ ਤੁਸੀਂ ਨਾ ਤੁਹਾਡੇ ਬਸ 'ਚ। ਹਾਂ, ਤੁਸੀਂ ਆਪਣਾ ਵਿਗਾੜਨਾ ਸੀ ਵਿਗਾੜ ਲਿਆ, ਤੁਸੀਂ ਨੁਕਸਾਨ ਆਪਣਾ ਕਰਨਾ ਸੀ ਕਰ ਲਿਆ, ਤੁਹਾਡਾ ਰਿਹਾ ਕੱਖ ਨਹੀਂ ਗਾ ਵਿਗੜਨਾ, ਸੱਚ ਦਾ ਵਿਗੜਨਾ ਕੱਖ ਨਹੀਂ, ਤੁਹਾਡਾ ਰਹਿਣਾ ਕੱਖ ਨਹੀਂ, ਉਹਦਾ ਵਿਗੜਨਾ ਕੱਖ ਨਹੀਂ, ਜਿਹੜਾ ਸੱਚ ਦੇ ਖਿਲਾਫ ਖੜੂ ਰਹਿਣਾ ਉਹਦਾ ਰਾਜ ਸਿੰਘ ਰਿਹਾ ਨਾ ਰਹਿਣ, ਸੱਚ ਦਾ ਨਹੀਂ ਕੁਛ ਵੀ ਵਿਗੜਨਾ, ਉਹ ਸੱਚ ਨੂੰ ਤਾਂ ਕੁੜੀਆਂ 'ਤੇ ਬਿਠਾਲਤਾ, ਤੱਤੀਆਂ 'ਤੇ ਆਰਿਆਂ ਨਾਲ ਚਰਾਤਾ, ਖੋਪੜੀਆਂ ਲਾਤੀਆਂ ਸੱਚ, ਸਗੋਂ ਸੱਚ ਜ਼ਿਆਦਾ ਵੱਧ ਹੈ। ਉਦੋਂ ਸੜਕਿਆ ਜਦੋਂ ਸਾਹਿਬਜ਼ਾਦੇ ਸ਼ਹੀਦ ਕਰਤੇ ਛੋਟੇ, ਸੱਚ ਭੜਕ ਗਿਆ ਸਾਰਿਆਂ ਦੇ ਅੰਦਰ, ਸੀ ਨਾ ਸੱਚ, ਸੱਚ ਅੰਦਰ ਹੈ, ਅੰਦਰ ਸੱਚ ਪੈਟਰੋਲ ਭਰ ਗਿਆ ਇੱਕਦਮ, ਸੱਚ ਭੜਕ ਉੱਠਿਆ, ਸੱਚ ਭੜਕ ਜਾਂਦਾ ਹੁੰਦਾ ਜੇ ਜ਼ਿਆਦਾ ਦਵਾਈਏ ਸੱਚ ਨੂੰ, ਭੜਕ ਜਾਂਦਾ ਬੁਲਾਉਂਦਾ ਅੰਦਰ, ਇਹ ਵਿਸਫੋਟ ਕਰ ਦਿੰਦਾ, ਜਿਵੇਂ ਥੱਲੇ ਲਾਵਾ ਨਾ ਜ਼ਮੀਨ ਦੇ, ਜ਼ਮੀਨ ਦੇ ਥੱਲੇ ਲਾਵਾ ਜਿੰਨਾ ਜਦ ਥੱਲੇ ਆ ਜਦ ਚੱਕਲਦਾ ਪਲਟਾ ਇੱਕਦਮ, ਜਦ ਪਤਾ ਲੱਗਦਾ ਸ਼ਹਿਰਾਂ ਦੇ ਸ਼ਹਿਰ ਕਰਕੇ ਪੁੱਠੇ ਕਰ ਦਿੰਦਾ, ਇਹ ਤਾਂ ਉੱਤੇ ਉਈ ਸ਼ਹਿਰ ਵਸਾਈ ਜਾਂਦੇ ਨੇ ਬਿਲਡਿੰਗਾਂ ਉੱਚੀਆਂ, ਥੱਲੇ ਲਾਵੇ ਦਾ ਨਹੀਂ ਪਤਾ, ਜਦੇ ਪਤਾ ਲੱਗਦਾ ਪੁੱਠੀਆਂ ਕਰ ਦੇਣੀਆਂ ਨੇ, ਪਾਜਾ ਕੋਲੇ ਨਿਕਲਦੇ ਨੇ ਕਹਿੰਦਾ ਵੀ ਇੱਥੇ ਕੋਈ ਦਰਖਤ ਦਰਖਤ ਦੱਬੇ ਗਏ ਹੋਣੇ ਨੇ, ਫਿਰ ਦੇਖਦੇ ਨੇ ਆ ਗਏ ਥੱਲੇ ਆਹ ਚੀਜ਼ ਕਿੱਥੋਂ ਆ ਗਈ, ਲਾਈ ਜਾਣ ਦਾ ਜੇ ਫਿਰ ਹੈ ਵੀ ਸੱਚ, ਹੁਣ ਵੀ ਹੈਗਾ ਤੁਹਾਨੂੰ ਕਹਿੰਦਾ, ਹੁਣ ਵੀ ਹੈਗਾ ਸੱਚ, ਜੇ ਕਿਸੇ ਨੇ ਦੇਖਣਾ ਤਾਂ ਦੇਖ ਲਓ ਸੱਚ ਹੈਗਾ, ਔਰ ਨਾਨਕ ਕਹਿੰਦਾ ਰਹੂਗਾ ਵੀ ਸੱਚ, ਨਹੀਂ ਵਟਾਇਆ ਜਾ ਸਕਦਾ ਸੱਚ ਨੂੰ। ਹਾਂਜੀ।